ਬਾਬਾ ਜੀ ਦੀ ਪਿਆਰੀ ਸਾਧ ਸੰਗਤ ਜੀ, ਰਾਧਾ ਸੁਆਮੀ ਜੀ, ਜਿਵੇਂ ਕਿ ਤੁਸੀਂ ਜਾਣਦੇ ਹੋ, ਛੋਟੇ ਮੋਟੇ ਪ੍ਰਧਾਨ ਕੁਰਸੀ ਛੱਡਣ ਨੂੰ ਬਿਲਕੁਲ ਤਿਆਰ ਨਹੀਂ ਹੁੰਦੇ। ਉੱਥੇ ਹੀ ਰਾਧਾ ਸੁਆਮੀ ਡੇਰਾ ਮੁਖੀ ਨੇ ਬਹੁਤ ਵੱਡਾ ਦਰਿਆ ਦਿਲ ਦਿਖਾਇਆ ਹੈ। ਰਾਧਾ ਸੁਆਮੀ ਜੀ ਮਹਾਰਾਜ ਦੁਨੀਆ ਦੇ ਕੋਨੇ ਕੋਨੇ ਵਿੱਚ ਫੈਲੇ ਡੇਰਾ ਰਾਧਾ ਸੁਆਮੀ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਜੀ ਢਿੱਲੋਂ ਨੇ ਡੇਰੇ ਦੀ ਗੱਡੀ ਛੱਡੀ ਹੈ ਅਤੇ ਨਵੇਂ ਡੇਰੇ ਮੁਖੀ ਦੀ ਫੋਟੋਗ੍ਰਾਫ ਵਾਇਰਲ ਹੋ ਰਹੇ ਨੇ। ਪਰ ਮਹਾਰਾਜ ਜੀ, ਅੱਜ ਦੇ ਦੌਰ ਵਿੱਚ ਜੇ ਕੋਈ ਛੋਟਾ ਮੋਟਾ ਪ੍ਰਧਾਨ ਵੀ ਬਣ ਜਾਏ ਤਾਂ ਉਹ ਆਪਣੀ ਕੁਰਸੀ ਛੱਡਣ ਨੂੰ ਬਿਲਕੁਲ ਵੀ ਤਿਆਰ ਨਹੀਂ ਹੁੰਦਾ। ਪਰ ਆਪ ਜੀ ਨੇ ਇੱਕ ਮਿਸਾਲ ਪੈਦਾ ਕੀਤੀ ਹੈ ਅਤੇ ਹੰਕਾਰੀਆਂ ਅਤੇ ਚੌਧਰੀਆਂ ਅਤੇ ਧਰਮ ਦੇ ਠੇਕੇਦਾਰਾਂ ਦੇ ਮੂੰਹ 'ਤੇ ਚਪੇੜ ਵੱਜੀ ਹੈ ਅਤੇ ਨਸੀਹਤ ਮਿਲੀ ਹੈ ਇਸ ਤੋਂ ਕਿ ਇਹ ਗੱਦੀਆਂ ਕਿਸੇ ਦੀਆਂ ਵੀ ਸਕੀਆਂ ਨਹੀਂ ਹੁੰਦੀਆਂ। ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।